ਢਿੰਗਰਾ ਦੇ ਸ਼ਹੀਦੀ ਦਿਹਾੜੇ ਤੇ ਪਹੁੰਚੇ ਅਕਾਲੀ ਆਗੂ ਬਿਕਰਮ ਮਜੀਠੀਆ। ਸ਼ਹੀਦ ਮਦਨ ਲਾਲ ਢਿੰਗਰਾ ਦੀ ਯਾਦਗਾਰ ਵਿਖੇ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ। ਬਿਕਰਮ ਮਜੀਠੀਆ ਵੱਲੋਂ ਸ਼ਹੀਦ ਮਦਨ ਲਾਲ ਢਿੰਗਰਾ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ ਅਤੇ ਕਿਹਾ ਕਿ ਮਦਨ ਲਾਲ ਢਿੰਗਰਾ ਨੇ 26 ਸਾਲ ਦੀ ਉਮਰ ਦੇ ਵਿੱਚ ਤੇ ਸ਼ਹੀਦ ਭਗਤ ਸਿੰਘ ਨੇ 23 ਸਾਲ ਦੀ ਉਮਰ ਵਿੱਚ ਸ਼ਹੀਦੀ ਦਿੱਤੀ ਸੀ। ਮਜੀਠੀਆ ਨੇ ਆਖਿਆ ਹੈ ਕਿ ਜੋ ਸਾਡੇ ਸ਼ਹੀਦਾਂ ਦੀ ਸੋਚ ਸੀ ਦੇਸ਼ ਦੀ ਤਰੱਕੀ ਦੇ ਲਈ, ਪਰ ਅਜੇ ਵੀ ਕਈ ਕਮੀਆਂ ਪੇਸ਼ੀਆਂ ਆ ਰਹੀਆਂ ਹਨ। ਉਹਨਾਂ ਨੇ ਆਖਿਆ ਕਿ ਗਵਰਨਰ ਸਾਹਿਬ ਨੇ ਆਉਣਾ ਸੀ, ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਉਹ ਅੱਜ ਇਸ ਪ੍ਰੋਗਰਾਮ ਦੇ ਵਿੱਚ ਨਹੀਂ ਆ ਸਕੇ। ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਾਰਟੂਨ ਦੱਸਿਆ। ਮਜੀਠੀਆ ਨੇ ਕਿਹਾ ਕਿ ਸੀਰੀਅਲ ਸਾਸ ਬਹੂ ਵਰਗਾ ਕਿਰਦਾਰ ਹੈ ਭਗਵੰਤ ਮਾਨ ਦਾ। ਮਜੀਠੀਆ ਨੇ ਕਿਹਾ ਕਿ ਸ਼ਹੀਦਾਂ ਦੀ ਫੋਟੋ ਲਗਾਉਣ ਦੇ ਨਾਲ ਇਹ ਮਸਲਾ ਹੱਲ ਨਹੀਂ ਹੋਣਾ। ਹੋਰ ਕੀ ਕੁਝ ਕਹਿ ਰਹੇ ਨੇ ਮਜੀਠੀਆ, ਉਹ ਸੁਣਦੇ ਹਾਂ। ਕਿ ਮਦਨ ਲਾਲ ਢਿੰਗਰਾ ਜੀ 26 ਸਾਲ ਦੀ ਮਹਿਜ ਉਮਰ, ਸ਼ਹੀਦ ਏ ਆਜ਼ਮ ਸ਼ਹੀਦ ਭਗਤ ਸਿੰਘ ਜੀ 23 ਸਾਲ ਦੀ ਮਹਿਜ ਉਮਰ, ਜਿਨ੍ਹਾਂ ਨੇ ਇਸ ਛੋਟੀ ਜਿਹੀ ਉਮਰ 'ਚ ਆਪਦੇ ਫਰਜ਼ ਦੀ ਅਦਾਇਗੀ ਕੀਤੀ ਔਰ ਬੜੇ ਖੁਸ਼ੀ ਨਾਲ ਦੇਸ਼ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਦੇ ਭਲੇ ਵਾਸਤੇ, ਦੇਸ਼ 'ਤੇ ਜਿਸ ਤਰੀਕੇ ਦੇ ਨਾਲ ਬੇਇਨਸਾਫੀ ਹੋ ਰਹੀ ਸੀ ਉਹਦੇ ਖਿਲਾਫ਼ ਆਪਦੀ ਆਵਾਜ਼ ਉਠਾਉਂਦਿਆਂ ਕੁਰਬਾਨੀਆਂ ਦਿੱਤੀਆਂ ਨੇ, ਸ਼ਹਾਦਤਾਂ ਦਿੱਤੀਆਂ ਨੇ। ਮੈਂ ਸਮਝਦਾ ਕਿ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੀ ਸੋਚ 'ਤੇ ਪਹਿਰਾ ਦੇਣਾ ਹਰੇਕ ਦੇਸ਼ ਵਾਸੀ ਦਾ, ਪੰਜਾਬੀ ਦਾ ਫਰਜ਼ ਹੈ। ਜ਼ਰੂਰ ਇਹ ਗੱਲ ਅੱਜ ਦੇ ਦਿਨ 'ਚ ਵਿਚਾਰਨੀ ਚਾਹੀਦੀ ਕਿ ਜੇ ਸੋਚ ਨੂੰ ਸਮਰਪਿਤ ਹੋ ਕੇ ਉਹਨਾਂ ਨੇ ਇਹ ਸ਼ਹਾਦਤਾਂ ਦਿੱਤੀਆਂ ਸਨ, ਕੀ ਆਪਾਂ ਉਹਨਾਂ 'ਤੇ ਸਹੀ ਤਰੀਕੇ ਨਾਲ ਪਹਿਰਾ ਦੇ ਰਹੇ ਹਾਂ? ਕੀ ਬਰਾਬਰਤਾ, ਕੀ ਐਜੂਕੇਸ਼ਨ, ਕੀ ਹੈਲਥ, ਕੀ ਹਰੇਕ ਵਾਸਤੇ ਇੱਕੋ ਕਾਨੂੰਨ, ਕੀ ਹਰੇਕ ਨੂੰ ਦੋ ਵਕਤ ਦੀ ਰੋਟੀ, ਜਿਹੜੀ ਡੈਮੋਕਰੇਸੀ ਦੇ ਬੇਸਿਕ ਪ੍ਰਿੰਸੀਪਲਸ ਨੇ, ਧੀਆਂ ਭੈਣਾਂ ਦਾ ਸਤਿਕਾਰ, ਇਹ ਸਾਰੀ ਚੀਜ਼ਾਂ ਦੇ ਪ੍ਰਤੀ ਜੋ ਉਹਨਾਂ ਦੀ ਸੋਚ ਸੀ, ਕੀ ਅਸੀਂ ਉਸ ਨੂੰ ਅਚੀਵ ਕੀਤਾ ਕਿ ਨਹੀਂ ਕੀਤਾ? ਮੈਂ ਸਮਝਦਾ ਜਦ ਆਪਾਂ ਉਸ ਗੱਲ ਨੂੰ ਵਿਚਾਰਾਂਗੇ, ਜੋ ਕਮੀ ਪੇਸ਼ੀਆਂ ਰਹਿ ਗਈਆਂ ਉਹਨੂੰ ਸੁਧਾਰ ਕੇ ਫਿਰ ਹੀ ਦੇਸ਼ ਅੱਗੇ ਜਾ ਸਕਦਾ, ਫਿਰ ਹੀ ਦੇਸ਼ ਤਰੱਕੀ ਕਰ ਸਕਦਾ। ਸਭ ਤੋਂ ਵੱਡਾ ਲੋਕਤੰਤਰ ਹੈ, 140 ਕਰੋੜ ਦੀ ਆਬਾਦੀ ਹੈ ਔਰ ਆਉਣ ਵਾਲਾ ਬੜਾ ਵੱਡਾ ਸੁਪਰ ਪਾਵਰ ਹੈ, ਮਗਰ ਸੁਪਰ ਪਾਵਰ ਬਣਾਉਣ ਵਾਸਤੇ ਮਨੁੱਖੀ ਅਧਿਕਾਰ, ਹਿਊਮਨ ਰਾਈਟਸ ਵੀ ਲੋਕਾਂ ਦੇ ਬਣਾ ਕੇ ਰੱਖੀਏ, ਹਿਊਮਨ ਰਾਈਟਸ ਵਾਇਲੇਸ਼ਨ ਨਾ ਹੋਵੇ, ਇਹਦੇ ਵਾਸਤੇ ਵੀ ਦੇਸ਼ ਨੂੰ, ਸੂਬੇ ਸਰਕਾਰਾਂ ਨੂੰ ਪਹਿਲ ਕਦਮੀ ਧਿਆਨ ਦੇਣਾ ਪੈਣਾ। ਮੈਂ ਹਾਂਜੀ, ਸਰਕਾਰ ਦੀ ਕੀ ਸੋਚ ਹੈ? ਦੇਖੋ, ਮੈਂ ਕਿਸੇ ਇਹੋ ਜਿਹੇ ਪ੍ਰੋਗਰਾਮ 'ਚ ਇਸ ਗੱਲ ਦੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਗਵਰਨਰ ਸਾਹਿਬ ਨੇ ਆਉਣਾ ਸੀ, ਉਹਨਾਂ ਦੀ ਸਿਹਤ ਵਿਗੜਨ ਕਰਕੇ ਉਹ ਨਹੀਂ ਆ ਸਕੇ। ਸ਼ਹੀਦਾਂ ਦਾ ਸਤਿਕਾਰ ਕਰਨਾ ਹਰ ਇਲੈਕਟਿਡ ਗਵਰਨਮੈਂਟ ਦਾ ਫਰਜ਼ ਹੈ। ਕੱਲ੍ਹ ਵੀ ਜੇ ਇਸ ਤਰੀਕੇ ਨਾਲ ਐਟ ਹੋਮ ਦੇ ਪ੍ਰੋਗਰਾਮ ਨੂੰ CM ਨੇ ਮਿਸ ਕੀਤਾ, ਉਹ CM ਦੀ ਬਹੁਤ ਵੱਡੀ ਨਲਾਇਕੀ ਅਤੇ ਇਮੈਚਿਓਰਿਟੀ ਹੈ। ਤੁਹਾਡੇ 100 ਡਿਫਰੈਂਸਿਸ ਹੋਣ ਕਿਸੇ ਨਾਲ। ਪਹਿਲੀ ਗੱਲ ਤਾਂ ਕੌਂਸਟੀਟਿਊਸ਼ਨਲ ਹੈੱਡ ਬਾਰੇ ਜੇ ਉਹਨਾਂ ਨੇ ਕੋਈ ਗੱਲ ਕਹੀ ਹੈ, ਮੈਂ ਨਹੀਂ ਕਹਿੰਦਾ ਗਵਰਨਰ ਸਾਹਿਬ ਨੇ ਕਹੀ ਹੈ, ਮਗਰ ਮੈਂ ਮੰਨ ਲਵਾਂ CM ਦੇ ਪੁਆਇੰਟ ਆਫ ਵਿਊ ਨਾਲ ਕਿ ਉਹਨਾਂ ਨੂੰ ਲੱਗਿਆ ਕਿ ਗਵਰਨਰ ਸਾਹਿਬ ਨੇ ਇਹ ਗੱਲ ਕਹਿਤੀ, ਨਹੀਂ ਕਹਿਣੀ ਚਾਹੀਦੀ ਸੀ। ਮਚਿਓਰਿਟੀ, ਪੋਲੀਟੀਕਲ ਮਚਿਓਰਿਟੀ ਇਹ ਕਹਿੰਦੀ ਹੈ ਦੈਟ ਇਹ 15 ਅਗਸਤ ਨੂੰ ਸਮਰਪਿਤ ਇਹ ਪ੍ਰੋਗਰਾਮ ਹੈ। ਤੁਸੀਂ ਆਪਦੀ ਜਿਹੜੇ ਵੀ ਗਿਲੇ ਸ਼ਿਕਵੇ ਭੁਲਾਓ ਅਤੇ ਤੁਰੋ। ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ, ਅੰਬੇਦਕਰ ਸਾਹਿਬ ਦੀ ਫੋਟੋ ਲਾਏ ਨਾਲ ਨਹੀਂ ਮਸਲਾ ਹੱਲ ਹੋਣਾ। ਇਕੱਲਾ ਜਿਹੜਾ ਉਹਨਾਂ ਦੀ ਸੋਚ ਸੀ ਕਿ ਆਪਣੇ ਵੱਖਰੇ ਵੇ, ਆਪਣੇ ਫਰਜ਼ ਦੀ ਹੈਗਾ ਅਦਾਇਗੀ। ਸ਼ਹੀਦ ਆਜ਼ਮ ਨੂੰ ਜਦੋਂ ਫਾਂਸੀ ਦੇਣ ਲੱਗੇ, ਉਹਨਾਂ ਨੇ ਕਿਹਾ ਹਮ ਆਪਣੀ ਇਹ ਜਾਨ ਕੁਰਬਾਨ ਕਰ ਚੱਲੇ ਹਾਂ, ਸਰੀਰੋਂ ਕੋ ਰੂਹ ਸੇ ਜੁਦਾ ਕਰ ਚੱਲੇ ਹਾਂ, ਕੋਈ ਹਰਗਿਜ਼ ਫਿਕਰ ਨਾ ਕਰਨਾ ਹਮਾਰਾ, ਹਮ ਆਪਣਾ ਇਹ ਫਰਜ਼ ਅਦਾ ਕਰ ਚੱਲੇ ਹਾਂ। ਫਰਜ਼ ਦੀ ਅਦਾਇਗੀ, CM ਇਲੈਕਟਿਡ ਸਨ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹ ਐਟ ਹੋਮ 'ਤੇ ਜਾਣ ਅਤੇ 15 ਅਗਸਤ ਨੂੰ ਸਮਰਪਿਤ ਜੋ ਪ੍ਰੋਗਰਾਮ ਸੀ ਉਹਨੂੰ ਹਰ ਤਰੀਕੇ ਨਾਲ ਸਹਿਯੋਗ ਦੇਣ। ਨਾ ਦੇਣਾ ਔਰ ਅੱਜ ਇੱਥੇ ਮਦਨ ਲਾਲ ਢਿੰਗਰਾ ਜੀ ਦਾ ਸਰਕਾਰੀ ਪ੍ਰੋਗਰਾਮ ਨਾ ਬਣਾਉਣਾ, ਇਹ ਉਹਨਾਂ ਦੀ ਛੋਟੀ ਸੋਚ ਅਤੇ ਇਮੈਚਿਓਰਿਟੀ ਦਾ ਬਹੁਤ ਵੱਡਾ। ਹਰ ਸਾਲ ਮੈਂ ਬੀਬੀ ਚਾਵਲਾ ਜੀ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ
कि चाहे वो इन गवर्नमेंट चाहे आउट ऑफ गवर्नमेंट, बादल साहब हर साल बीबी जी दी या किसी मिनिस्टर दी ड्यूटी लगती सी या बादल साहब आप इस प्रोग्राम ते आउंदे रहे हैं। मैनू एक दिन भी नहीं वह मिस, कल भी मैनू फोन करके बार बार बीबी जी ने कहा कि तुम दो मिनट लिए आयो जरूर। मतलब मैं उन्हों का दर्द, उन्हों का प्यार, वो सत्कार वजह से असं अज आए हैं। हर वेले एक गोल पोस्ट बदलन का माहिर है, इज अ कार्टून, इज अ मतलब अ स्टेज आर्टिस्ट। तुसी एक इसनू कभी सास कभी बहू होंदी है कदा सीरियल वेखदे नू, नवा एक सीरियल का पन्ना समझो जेड़ा आई बारी गल बदल देंदा। उदो चार हफ्ते सी, चार महीने होया, मतलब की कुछ हो रहा है, इन्हां दी गल्लां ते बाला तवज्जो ना दो, सीरियसनेस ही नहीं है। मुद्दे दी स्थिति बड़ी गंभीर बनी हुई है, सरकार किते नजर नहीं आ रही। सरकार दी फेलियर तो तुहाडे सामने है जी। दो जदों देखो पानी कित्थों आया, हिमाचल च बारिश हुई, बारिश होने तो पहला अलर्ट जारी होया, सीएम सुते सी साडे पंजाब वाले, जद अलर्ट जारी हो गया हिमाचल च मीह दा पानी आना कित्थे है, थले नूं कित्थे आसमानां नूं तां चढ़ नहीं जाना सी। नो मीटिंग, कोई तैयारी नहीं, आपदा खाधा पीता सौं गए। मतलब जदों इह जी सोच होवे तां अज लोक आपदी जानी माली सुरक्षा आप कर रहे। सरकार तां जदों बाकी पहला जदों पानी आया ਘੱਗਰ ਦਾ ਜਾਂ ਇੱਥੇ ਲੋਹੀਆਂ ਆਇਆ ਜਾਂ ਹੋਰ ਪਾਸੇ ਆਇਆ ਤਰਨ ਤਾਰਨ ਆਇਆ, ਉਦੋਂ ਵੀ ਸਰਕਾਰ ਸੁੱਤੀ ਪਈ ਸੀ। ਲੋਕਾਂ ਨੇ ਹਿੰਮਤ ਕੀਤੀ ਹੈ ਅਤੇ ਜਿਨ੍ਹਾਂ ਨੇ ਕੀਤੀ, ਕੋਈ ਐਨ ਜੀ ਓ ਸੀ, ਕੋਈ ਕੁਛ ਸੀ, ਉਹਨਾਂ ਕਹਿੰਦੇ ਸਰਕਾਰੀ ਸਟਿੱਕਰ ਲਾ ਲਓ ਬਸ, ਜਾਂ ਉਹਨਾਂ 'ਤੇ ਰੇਡ ਹੋ ਗਈ ਆ। ਦੁੱਖ ਹੈ ਇਸ ਗੱਲ ਦਾ। ਹੜ੍ਹ ਪਹਿਲਾਂ ਆਏ, ਹੜ੍ਹ ਹੁਣ ਦੁਬਾਰਾ, ਇਸ ਦੇ ਵਿੱਚ ਕੀ ਹੋਇਆ ਕਿ ਬਿਮਾਰੀਆਂ ਬੜੀਆਂ, ਜਿਵੇਂ ਤੁਸੀਂ ਵੀ ਅੰਮ੍ਰਿਤਸਰ ਆਏ ਹੋ, ਅੱਧਾ ਸ਼ਹਿਰ 'ਚ ਕਿਵੇਂ ਦੁਨੀਆ ਨਾਲ ਭਰਿਆ ਪਿਆ ਆ, ਡੇਂਗੂ ਜੀ। ਕੱਲ੍ਹ ਮੈਂ ਕੁਛ ਮੋਤਵਾਰ ਸੱਜਣ ਨੂੰ ਮਿਲਿਆ ਜਿਨ੍ਹਾਂ ਦੀ ਇੱਥੇ ਇੰਡਸਟਰੀ ਆ, ਉਹ ਕਹਿੰਦੇ ਮੇਰੀ ਇੰਡਸਟਰੀ 'ਚ ਕੋਈ ਮਲਾ ਉਹੀ ਨਹੀਂ ਆ ਰਿਹਾ ਲੇਬਰ, ਕਿਉਂਕਿ ਜਿਸ ਲੋਕੈਲਿਟੀ 'ਚੋਂ ਲੇਬਰ ਨੇ ਆਉਣਾ ਸੀ 80% 90% ਚਿਕਨਗੁਨੀਆ ਤੋਂ ਪ੍ਰਭਾਵਿਤ ਹੈ, ਔਰ ਮੈਡੀਕਲ ਦੀ ਕੋਈ ਸਹੂਲਤ ਨਹੀਂ ਮਿਲ ਰਹੀ। ਸਰਕਾਰ ਕਹਿੰਦੀ ਕਿ ਅਸੀਂ ਮੈਡੀਕਲ ਸੇਵਾਵਾਂ ਬੈਟਰ ਕਰਤੀ ਆ, ਮਗਰ ਅਸਲੀ ਹਾਲਾਤ, ਬਿਮਾਰੀ ਕਿਸ ਤਰ੍ਹਾਂ ਪੈ ਰਹੀ ਹੈ, ਇੰਡਸਟਰੀ ਸਫ਼ਰ ਕਰ ਰਹੀ ਹੈ।